ਤਾਲਿਬਾਨ ਦਾ ਦਾਅਵਾ ਹੈ ਕਿ ਉਸਨੇ ਅਫਗਾਨਿਸਤਾਨ ਵਿੱਚ ਆਪਣੇ ਪਿਛਲੇ ਸ਼ਾਸਨ ਦੇ ਦੌਰਾਨ ਅਫੀਮ ਦੀ ਖੇਤੀ 'ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਸੀ, ਜਿਸ ਕਰਕੇ ਗੈਰ ਕਾਨੂੰਨੀ ਡਰੱਗਸ ਦਾ ਕਾਰੋਬਾਰ ਰੁਕ ਗਿਆ ਸੀ। ਅਗਸਤ ਮਹੀਨੇ ਦੇ ਮੱਧ ਵਿੱਚ ਤਾਲਿਬਾਨ ਨੇ ਅਫਗਾਨਿਸਤਾਨ 'ਤੇ ਕਬਜ਼ਾ ਕਰ ਲਿਆ ਅਤੇ ਉਸ ਤੋਂ ਬਾਅਦ ਉੱਥੇ ਦੇ ਰਾਸ਼ਟਰਪਤੀ ਅਸ਼ਰਫ ਗਨੀ ਨੂੰ ਮੁਲਕ ਛੱਡਣਾ ਪਿਆ। ਹਾਲਾਂਕਿ ਸਾਲ 2001 ਵਿੱਚ ਅਫਗਾਨਿਸਤਾਨ ਵਿੱਚ ਅਫੀਮ ਦੇ ਉਤਪਾਦਨ ਵਿੱਚ ਘਾਟ ਜ਼ਰੂਰ ਦੇਖੀ ਗਈ ਸੀ, ਪਰ ਬਾਅਦ ਦੇ ਸਾਲਾਂ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਤਾਲਿਬਾਨ ਦੇ ਕਬਜ਼ੇ ਵਾਲੇ ਇਲਾਕਿਆਂ ਵਿੱਚ ਅਫੀਮ ਦੀ ਖੇਤੀ ਵੱਧਦੀ ਗਈ। ਅਫੀਮ ਨੂੰ ਇਸ ਤਰ੍ਹਾਂ ਸਮਝਿਆ ਜਾ ਸਕਦਾ ਹੈ ਕਿ ਉਸ ਨਾਲ ਹੋਰ ਨਸ਼ੇ ਜਿਵੇਂ ਹੈਰੋਇਨ ਵਰਗੇ ਡਰੱਗਸ ਤਿਆਰ ਹੁੰਦੇ ਨੇ। ਯੂਨਾਈਟਿਡ ਨੇਸ਼ਨਸ ਆਫਿਸ ਔਨ ਡਰੱਗਸ ਐਂਡ ਕ੍ਰਾਈਮਸ ਦੇ ਮੁਤਾਬਕ ਅਫੀਮ ਦਾ ਸਭ ਤੋਂ ਵੱਡਾ ਉਤਪਾਦਕ ਦੇਸ਼ ਅਫਗਾਨਿਸਤਾਨ ਹੈ। ਦੁਨੀਆ ਭਰ ਵਿੱਚ ਅਫੀਮ ਦੇ ਕੁੱਲ ਉਤਪਾਦਨ ਦਾ 80% ਤੋਂ ਵੱਧ ਹਿੱਸਾ ਅਫਗਾਨਿਸਤਾਨ ਵਿੱਚ ਹੁੰਦਾ ਹੈ। 2018 ਵਿੱਚ ਯੂਨਾਈਟਿਡ ਨੇਸ਼ਨਸ ਆਫਿਸ ਔਨ ਡਰੱਗਸ ਐਂਡ ਕ੍ਰਾਈਮਸ ਯਾਨੀ UNODC ਦੇ ਮੁਤਾਬਕ ਅਫਗਾਨਿਸਤਾਨ ਦੀ ਕੁੱਲ ਅਰਥਚਾਰੇ ਵਿੱਚ 11% ਦੀ ਹਿੱਸੇਦਾਰੀ ਅਫੀਮ ਦੇ ਉਤਪਾਦਨ ਦੀ ਸੀ। ਅਫਗਾਨਿਸਤਾਨ 'ਤੇ ਕਬਜ਼ਾ ਕਰਨ ਤੋਂ ਬਾਅਦ ਤਾਲਿਬਾਨ ਦੇ ਬੁਲਾਰੇ ਜ਼ਬੀਉੱਲਾ ਮੁਜਾਹਿਦ ਨੇ ਕਿਹਾ ਹੈ, ਜਦੋਂ ਸਾਡੀ ਸਰਕਾਰ ਰਹੀ ਹੈ ਉਸ ਵੇਲੇ ਡਰੱਗਸ ਦਾ ਉਤਪਾਦਨ ਨਹੀਂ ਹੋਇਆ, ਅਸੀਂ ਇੱਕ ਵਾਰ ਫਿਰ ਅਫੀਮ ਦੀ ਖੇਤੀ ਨੂੰ ਸਿਫਰ ਤੱਕ ਪਹੁੰਚਾ ਦੇਵਾਂਗੇ, ਕੋਈ ਤਸਕਰੀ ਨਹੀਂ ਹੋਏਗੀ। ਪਰ ਇੱਥੇ ਦੇਖ ਲੈਂਦੇ ਹਾਂ ਕਿ ਤਾਲਿਬਾਨ ਦਾ ਰਿਕਾਰਡ ਕੀ ਰਿਹਾ। ਅਮਰੀਕੀ ਵਿਦੇਸ਼ ਮੰਤਰਾਲੇ ਦੇ ਮੁਤਾਬਕ ਤਾਲਿਬਾਨ ਦੇ ਸ਼ਾਸਨ ਵਿੱਚ ਅਫੀਮ ਦੀ ਖੇਤੀ ਵਧੀ ਹੈ। ਇਹ 1998 ਦੇ 41,000 ਹੈਕਟੇਅਰ ਤੋਂ 2000 ਵਿੱਚ 64,000 ਹੈਕਟੇਅਰ ਤੱਕ ਪਹੁੰਚ ਗਈ ਸੀ। ਦੁਨੀਆ ਦੇ ਕੁੱਲ ਅਫੀਮ ਉਤਪਾਦਨ ਦਾ ਕਰੀਬ 39% ਹਿੱਸਾ ਹੈਲਮੰਦ ਸੂਬੇ ਵਿੱਚ ਹੁੰਦਾ ਹੈ ਅਤੇ ਇਸ ਸੂਬੇ ਦੇ ਵਧੇਰੇ ਹਿੱਸੇ 'ਤੇ ਤਾਲਿਬਾਨ ਦਾ ਕਬਜ਼ਾ ਰਿਹਾ ਹੈ। ਪਰ ਜੁਲਾਈ 2000 ਵਿੱਚ ਤਾਲਿਬਾਨ ਨੇ ਆਪਣੇ ਕਬਜ਼ੇ ਵਾਲੇ ਖੇਤਰ ਵਿੱਚ ਅਫੀਮ ਦੀ ਖੇਤੀ 'ਤੇ ਪਾਬੰਦੀ ਲਗਾ ਦਿੱਤੀ ਸੀ। ਮਈ 2001 ਦੀ ਇੱਕ UN ਰਿਪੋਰਟ ਦੇ ਮੁਤਾਬਕ ਤਾਲਿਬਾਨ ਦੇ ਕਬਜ਼ੇ ਵਾਲੇ ਇਲਾਕੇ ਵਿੱਚ ਅਫੀਮ ਉਤਪਾਦਨ 'ਤੇ ਲੱਗੀ ਪਾਬੰਦੀ ਪੂਰੀ ਤਰ੍ਹਾਂ ਕਾਮਯਾਬ ਰਹੀ। ਤਾਲਿਬਾਨ ਦੀ ਪਾਬੰਦੀ ਦੇ ਦੌਰ ਵਿੱਚ 2001 ਅਤੇ 2002 ਵਿੱਚ ਕੌਮਾਂਤਰੀ ਪੱਧਰ 'ਤੇ ਅਫੀਮ ਅਤੇ ਹੈਰੋਇਨ ਫੜੇ ਜਾਣ ਦੇ ਮਾਮਲੇ ਵੀ ਘੱਟ ਦੇਖਣ ਨੂੰ ਮਿਲੇ ਸੀ। ਹਾਲਾਂਕਿ ਇਸ ਤੋਂ ਬਾਅਦ ਹਾਲਾਤ ਕਾਫੀ ਬਦਲ ਗਏ। ਉਂਝ ਪਿਛਲੀ ਸਰਕਾਰ ਵੱਲੋਂ ਘੱਟ ਖੇਤੀ ਕੀਤੇ ਜਾਣ ਤੋਂ ਬਾਅਦ ਵੀ ਇਹ ਸਪਸ਼ਟ ਹੈ ਕਿ ਵਧੇਰੇ ਅਫੀਮ ਤਾਲਿਬਾਨ ਦੇ ਕਬਜ਼ੇ ਵਾਲੇ ਇਲਾਕਿਆਂ ਵਿੱਚ ਹੋ ਰਹੀ ਸੀ। ਮਿਸਾਲ ਦੇ ਤੌਰ 'ਤੇ ਹੈਲਮੰਦ ਦੱਖਣੀ ਅਫਗਾਨਿਸਤਾਨ ਦਾ ਸੂਬਾ ਹੈ, ਇਸ ਦੀ ਵਧੇਰੀ ਜ਼ਮੀਨ 'ਤੇ 2020 ਵਿੱਚ ਅਫੀਮ ਦੀ ਖੇਤੀ ਹੋ ਰਹੀ ਸੀ, ਉਸ ਵੇਲੇ ਜਦੋਂ ਉੱਥੇ ਤਾਲਿਬਾਨ ਦਾ ਕਬਜ਼ਾ ਸੀ। ਹੁਣ ਸਵਾਲ ਇਹ ਹੈ ਕਿ ਅਫੀਮ ਨਾਲ ਤਾਲਿਬਾਨ ਦੀ ਆਮਦਨੀ ਦਾ ਕੀ ਸੰਬੰਧ ਹੈ? ਅਫਗਾਨਿਸਤਾਨ ਵਿੱਚ ਅਫੀਮ ਦੀ ਖੇਤੀ ਰੁਜ਼ਗਾਰ ਦਾ ਸਭ ਤੋਂ ਅਹਿਮ ਜ਼ਰੀਆ ਹੈ। UNODC ਦੇ ਅਫਗਾਨਿਸਤਾਨ ਦੇ ਅਫੀਮ ਸਰਵੇ ਦੇ ਮੁਤਾਬਕ ਕਰੀਬ 1,20,000 ਲੋਕ ਇਸ 'ਤੇ ਨਿਰਭਰ ਸਨ। ਅਮਰੀਕੀ ਵਿਦੇਸ਼ ਵਿਭਾਗ ਦੇ ਮੁਤਾਬਕ ਤਾਲਿਬਾਨ ਨੂੰ ਅਫੀਮ 'ਤੇ ਟੈਕਸ ਲਗਾਉਣ ਨਾਲ ਆਮਦਨੀ ਹੁੰਦੀ ਹੈ। ਇਸ ਤੋਂ ਇਲਾਵਾ ਗੈਰ ਕਾਨੂੰਨੀ ਢੰਗ ਨਾਲ ਅਫੀਮ ਰੱਖਣ ਅਤੇ ਉਸਦੀ ਤਸਕਰੀ ਕਰਨ 'ਤੇ ਵੀ ਅਪ੍ਰਤੱਖ ਤੌਰ 'ਤੇ ਆਮਦਨੀ ਹੁੰਦੀ ਹੈ। ਅਫੀਮ ਉਗਾਉਣ ਵਾਲੇ ਕਿਸਾਨਾਂ ਤੋਂ 10% ਟੈਕਸ ਲਿਆ ਜਾਂਦਾ ਹੈ। ਅਫੀਮ ਤੋਂ ਹੈਰੋਇਨ ਬਣਾਉਣ ਵਾਲੇ ਪ੍ਰੋਸੈਸਿੰਗ ਲੈਬਸ ਤੋਂ ਵੀ ਟੈਕਸ ਵਸੂਲਿਆ ਜਾਂਦਾ ਹੈ ਅਤੇ ਇਸ ਦੇ ਕਾਰੋਬਾਰੀ ਵੀ ਟੈਕਸ ਦਿੰਦੇ ਨੇ। ਇੱਕ ਅੰਦਾਜ਼ੇ ਦੇ ਮੁਤਾਬਕ ਗੈਰ ਕਾਨੂੰਨੀ ਢੰਗ ਨਾਲ ਇਸ ਡਰੱਗਸ ਦੇ ਕਾਰੋਬਾਰ ਨਾਲ ਤਾਲਿਬਾਨ ਨੂੰ ਘੱਟ ਤੋਂ ਘੱਟ 100 ਤੋਂ 400 ਮਿਲੀਅਨ ਡਾਲਰ ਦੇ ਵਿਚਾਲੇ ਸਾਲਾਨਾ ਆਮਦਨੀ ਹੁੰਦੀ ਹੈ। ਅਮਰੀਕੀ ਵਾਚਡੌਗ ਸਪੈਸ਼ਲ ਇੰਸਪੈਕਟਰ ਜਨਰਲ ਫਾਰ ਅਫਗਾਨ ਰੀਕੰਸਟਰਕਸ਼ਨ ਦੇ ਮੁਤਾਬਕ ਤਾਲਿਬਾਨ ਦੀ ਸਾਲਾਨਾ ਆਮਦਨੀ ਵਿੱਚ 60% ਹਿੱਸਾ ਗੈਰ ਕਾਨੂੰਨੀ ਡਰੱਗਸ ਕਾਰੋਬਾਰ ਤੋਂ ਆਉਂਦਾ ਹੈ। ਅਫਗਾਨਿਸਤਾਨ ਵਿੱਚ ਹੋਣ ਵਾਲੀ ਅਫੀਮ ਤੋਂ ਜੋ ਹੈਰੋਇਨ ਬਣਦੀ ਹੈ ਉਸ ਦੇ 95% ਹਿੱਸੇ ਦਾ ਇਸਤੇਮਾਲ ਯੂਰਪ ਵਿੱਚ ਹੁੰਦਾ ਹੈ। ਅਮਰੀਕੀ ਡਰੱਗਸ ਇਨਫੋਰਸਮੈਂਟ ਏਜੰਸੀ ਦੇ ਮੁਤਾਬਕ ਅਮਰੀਕਾ ਵਿੱਚ ਹੈਰੋਇਨ ਦਾ 1% ਹਿੱਸਾ ਅਫਗਾਨਿਸਤਾਨ ਤੋਂ ਆਉਂਦਾ ਹੈ, ਇਸ ਦਾ ਵਧੇਰੇ ਹਿੱਸਾ ਮੈਕਸੀਕੋ ਤੋਂ ਪਹੁੰਚਦਾ ਹੈ। ਹਾਲ ਦੇ ਦਿਨਾਂ ਵਿੱਚ ਹਿੰਦ ਮਹਾਸਾਗਰ ਅਤੇ ਯੂਰਪ ਦੇ ਵਿਚਾਲੇ ਸਮੁੰਦਰੀ ਰਸਤਿਆਂ 'ਤੇ ਜ਼ਿਆਦਾ ਡਰੱਗਸ ਜ਼ਬਤ ਕੀਤੇ ਜਾ ਰਹੇ ਨੇ। ਅਫੀਮ ਦੀ ਖੇਤੀ, ਉਤਪਾਦਨ ਅਤੇ ਉਸਨੂੰ ਜ਼ਬਤ ਕੀਤੇ ਜਾਣ ਦੇ ਮਾਮਲਿਆਂ ਨੂੰ ਧਿਆਨ ਨਾਲ ਦੇਖੀਏ ਤਾਂ ਬੀਤੇ 2 ਦਹਾਕਿਆਂ ਤੋਂ ਅਫਗਾਨਿਸਤਾਨ ਵਿੱਚ ਇਹ ਲਗਾਤਾਰ ਵਧਿਆ ਹੈ। ਅਮਰੀਕੀ ਵਾਚਡੌਗ ਸਪੈਸ਼ਲ ਇੰਸਪੈਕਟਰ ਜਨਰਲ ਫਾਰ ਅਫਗਾਨ ਰੀਕੰਸਟਰਕਸ਼ਨ ਦੇ ਮੁਤਾਬਕ ਅਫੀਮ ਨੂੰ ਜ਼ਬਤ ਕੀਤੇ ਜਾਣ ਅਤੇ ਤਸਕਰਾਂ ਦੀ ਗ੍ਰਿਫਤਾਰੀ ਦਾ ਇਸ ਦੀ ਖੇਤੀ 'ਤੇ ਕੋਈ ਅਸਰ ਨਹੀਂ ਪੈਂਦਾ। ਇਸ ਦੇ ਮੁਤਾਬਕ 2008 ਤੋਂ ਹੁਣ ਤੱਕ ਜਿੰਨੀ ਅਫੀਮ ਜ਼ਬਤ ਹੋਈ ਹੈ
ਉਹ 2019 ਦੇ ਇੱਕ ਸਾਲ ਦੇ ਉਤਪਾਦਨ ਦਾ ਮਹਿਜ਼ 8% ਹਿੱਸਾ ਹੈ।